ਜਿੱਥੇ ਕੋਈ ਨਹੀਂ ਜਾਊਗਾ ਉੱਥੇ ਸਿੰਘ ਜਾਣਗੇ ਤੇ ਮੋਰਚਾ ਫਤਿਹ ਕਰਕੇ ਆਵਾਂਗੇ। ਇਸ ਪਿੰਡ ਵਿੱਚ ਕੋਈ ਨਹੀਂ ਗਿਆ, ਰਾਹ ਨਹੀਂ ਦੇਖਦੇ, ਪਟਰੀ ਜਾਣਾ ਵਾ। ਥੱਲੇ ਮੇਰੇ ਚੱਪਲਾਂ ਵੀ ਨਹੀਂ ਪਾਈਆਂ ਤੇ ਰੋੜੇ ਵੱਜਣ ਡੇ ਆ। ਬਸ ਜਨੂਨ ਹੀ ਨਾ ਸੇਵਾ ਕਰਦਾ, ਕਹਿਣ ਦਾ ਭਾਵ ਹੀ ਨਹੀਂ ਹੈਗਾ। ਸਾਧ ਬਹਿ ਗਿਆ ਵਾ। ਆ ਦੂਜੇ ਪਿੰਡ 'ਚ ਆ ਗਏ ਆਪਾਂ। ਹਾਂਜੀ 1.5 ਕਿਲੋਮੀਟਰ ਇਸ ਤਰ੍ਹਾਂ ਹੀ ਜਾਣਾ ਵਾ ਤੇ ਦੂਜੇ ਪਿੰਡ 'ਚ ਆ ਗਏ ਆਪਾਂ। ਜਿਹੜੇ ਪਹਿਲੇ ਪਿੰਡ ਸੇਵਾ ਕੀਤੀ ਇੱਥੋਂ ਤੱਕ ਪਾਣੀ ਸੀ, ਉਸ ਪਿੰਡ ਵੀ ਕੋਈ ਨਹੀਂ ਗਿਆ, ਇਸ ਪਿੰਡ ਵੀ ਕੋਈ ਨਹੀਂ ਗਿਆ। ਸਿੰਘ ਜਾਣ ਲੱਗੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।